हर नाम अंतरे वश रहे, मैं अवर ज्ञान ना ध्यान पूजा, भेख पवनी हठ न जाना, भेख पवनी हठ न जाना, नानका सच कह रहे, नानका सच कह रहे, अवर ज्ञान ना ध्यान पूजा, मैं अवर ज्ञान ना ध्यान पूजा। मैं मन चाओ घना, मैं मन चाओ घना, सच विगासी राम, साज विगासी राम, मोहि प्रेम पिरे मोहि प्रेम पिरे, प्रभु अब नासी राम, प्रभु अब नासी राम, मैं अवर ज्ञान ना ध्यान
अवर ज्ञान ना ध्यान पूजा ना ध्यान पूजा अब तो हर नाथ नाथ अब तो हर नाथ नाथ किसे भावे भावे सोती है तिसे पावे सोती है कृपाल सदा दयाल दाता कृपाल सदा दयाल दाता जिया अंदर तू जिए जिया अंदर तू जिए तू जिए मैं अब ज्ञान ना ध्यान पूजा हर नाम अंतर वस रहे हर नाम अंतर वस रहे भेख भवनी हठ ना जाना भेख भवनी हठ ना जाना नानका का सच नानका सच मैं अवर ज्ञान ना ध्यान पूजा ज्ञान ना ध्यान पूजा मैं अवर ज्ञान ना ध्यान पूजा मैं
नाम अंतर वस है, हर नाम अंतर वस है, भेख भवनी हठ ना जाना, मैं मन चाओ घना, मैं मन चाओ घना, कौन गुण प्राण पतु मिलो मेरी माई, मैं मन चाओ घना, क्या सेव कमाओ सेव कमावो, क्या कहे रिझावो, बिद कित पावो दसारे, मैं मन चाओ घना, शब्द अजीब खुलासा करके साडे मन दा कन्फ्यूजन दूर करदा है। चलो खूबसूरत बहाना बनिया, दो हफ्ते पहला वीर सरदार प्रीतम सिंह दे सवाल तो एक टॉपिक शुरू होया, पर जो मैं अर्ज की है जदों कोई मसला सामने आ जाए गुरबाणी उस मसले नू बड़े खूबसूरत ढंग नाल हल करती है, कन्फ्यूजन भुलेखे अंधेरे दूर हो जाते हैं। सवाल सी सिर्फ एक लाइन का, कहने लगे जब तब संयम धर्म ना कमाया, सेवा साधना जाने हर राया, एक ही है। पिछली बार मैं अर्ज की तीसी एक ख्याल करियो, शब्द दा आरंभ करके सारी चीज सारी कहानी साडे सामने आ जाएगी, ते शब्द दा आरंभ सी जप तप संयम वाले, शब्द दा आरंभ है भई प्राप्त मानुख दे होरिया। हुण जरा आपां इस नूं गुरबाणी विच्चों स्पष्ट रस्ता ढूंढिए। गुरु ने पहलियां लाइनां विच पहले ये लफज़ वरते कि भलिया तैनू मनुखा दे गोबिंद नू मिलन दा, प्रभु नू मिलन दा एक चांस वांगू प्राप्त होई है, भई प्राप्त मनुख दोहरिया, गोबिंद मिलन की ये तेरी बरिया। गोबिंद नू प्रभु नू मिलन दा एक चांस मिलिया है। एक गल सुनदे आ मन अंदर चाओ पैदा होना सुभाविक सी, मैनू मनखा दे मिली है रब नू मिलन लई, आहुने तो काई सी क्या सेव कमावो क्या कहे रिझावो, गित बिद कित पावो दरसारी, किवें मिला किवें मिला। मिलन दी चाहत ने मंजिल तक नहीं पहुंचाया, चाहत कुछ होर गल है। मनुख जीवन विच बड़ियां चाहतां पैदा करता है, सारियां पूरियां तो नहीं हो जांदियां, कारण की
ਕਿ ਉਹਦਾ ਸਕਾਰਤ ਰਸਤਾ ਨਹੀਂ ਮਨੁੱਖ ਅਪਣਾਉਂਦਾ। ਆ ਮੈਮਨ ਚਾਓ ਘਣਾ ਵਾਲੀ ਗੱਲ ਹੈ। ਇੰਡੀਆ ਵਿੱਚ ਕੁਝ ਵਰੇ ਪਹਿਲਾਂ ਮੋਗੇ ਦੇ ਕੋਲ ਇੱਕ ਸੰਪਰਦਾ ਸ਼ੁਰੂ ਹੋਈ। ਉਹਨਾਂ ਨੇ ਆਪਦਾ ਨਾਂ ਹੀ ਇਸ ਸੰਸਥਾ ਦਾ ਰੱਖ ਲਿਆ, ਮਿਲਨੇ ਕਾ ਚਾਓ। ਪਰ ਰਸਤਾ ਇੰਨਾ ਅਨਰਥ ਵਾਲਾ ਅਖਤਿਆਰ ਕੀਤਾ। ਉਹਦੀਆਂ ਵੀਡੀਓ ਟੇਪਾਂ ਬਣੀਆਂ, ਮੇਰੇ ਕੋਲ ਵੀ ਆਈਆਂ, ਕਿ ਨਗਾਰਾ ਵੱਜਦਾ ਅਤੇ ਵਾਹਿਗੁਰੂ ਵਾਹਿਗੁਰੂ ਦਾ ਸ਼ੁਰੂ ਹੋ ਜਾਂਦਾ, ਮਿਲਨੇ ਕਾ ਚਾਓ। ਰਸਤਾ ਇਹ ਅਪਣਾਇਆ ਅਤੇ ਹਾਲਤ ਇਹ ਹੋ ਜਾਂਦੀ, ਇਸ ਢੰਗ ਨਾਲ ਵਾਹਿਗੁਰੂ ਵਾਹਿਗੁਰੂ ਅਤੇ ਮਿਲਣ ਦਾ ਚਾਓ ਸਾਬਤ ਕੀਤਾ ਜਾਂਦਾ ਕਿ ਸਿਰ ਦੇ ਵਾਲ ਖੁੱਲ੍ਹ ਜਾਂਦੇ, ਪਗੜੀਆਂ ਲੈ ਜਾਂਦੀਆਂ। ਉਸ ਬੇਹੋਸ਼ੀ ਵਿੱਚ ਕਈ ਵਾਰੀ ਉਹ ਵੀਡੀਓ ਵਿੱਚ ਇਹ ਵੀ ਦਿਖਾਇਆ ਗਿਆ ਕਿ ਕੁਛ ਲੋਕ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ, ਕਿਉਂਕਿ ਪ੍ਰਕਾਸ਼ ਹੁੰਦਾ ਸੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਾਲੇ ਪਾਸੇ ਪੈਰ ਕਰਕੇ ਪੈਰ ਮਾਰਦੇ ਸਨ, ਤਾਂ ਕਿ ਇਹ ਮਿਲਣੇ ਕੇ ਚਾਓ ਦੀ ਨਿਸ਼ਾਨੀ। ਹੁਣ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ ਦਾ ਲਫ਼ਜ਼ ਬੜਾ ਖੂਬਸੂਰਤ ਹੈ। ਤੈਨੂੰ ਚਾਂਸ ਮਿਲਿਆ ਪ੍ਰਭੂ ਮਿਲਣ ਦਾ, ਚਾਓ ਪੈਦਾ ਹੋਣਾ। ਇਸ ਅੱਜ ਵਾਲੇ ਸ਼ਬਦ ਵਿੱਚ ਵੀ ਪਹਿਲੀ ਤੁੱਕ ਵੀ ਇਹੋ ਹੈ। ਮੈਂ ਮਨ ਚਾਓ ਘਣਾ ਬੜਾ ਚਾਉ ਪੈਦਾ ਹੋਇਆ, ਉਹਨੇ ਮੈਨੂੰ ਸੱਚ ਨਾਲ ਜੋੜਿਆ। ਇਹ ਤੇ ਸਕਾਰਤ ਸੀ ਨਾ, ਚਾਉ ਪੈਦਾ ਹੋਣਾ ਬੜੀ ਖੂਬਸੂਰਤ, ਕਿਉਂਕਿ ਚਾਉ ਮਨੁੱਖ ਵਿੱਚ ਉਦਮ ਪੈਦਾ ਕਰਦਾ ਹੈ ਕੁਛ ਕਰਨ ਲਈ। ਗੱਲ ਬੜੀ ਚੰਗੀ ਹੈ ਕਿ ਇਹ ਪਤਾ ਲੱਗ ਜਾਏ ਗੋਬਿੰਦ ਮਿਲਨ ਕੀ ਇਹ ਤੇਰੀ ਬਰੀ ਆ, ਇਹ ਚਾਉ ਪੈਦਾ ਕਰਦਾ। ਪਰ ਇੱਕ ਖਿਆਲ ਕਰਿਓ, ਚਾਓ ਨੇ ਤਾਂ ਉਦਮ ਦੇਣਾ ਹੈ ਵੀ ਕੁਛ ਕਰ, ਕੀ ਕਰ ਇਹ ਫੈਸਲਾ ਚਾਓ ਨੇ ਨਹੀਂ ਦੇਣਾ। ਲਓ ਹੁਣ ਆਪਾਂ ਉਸੇ ਸ਼ਬਦ ਨੂੰ ਜ਼ਰਾ ਅੱਗੇ ਤੋਰੀਏ। ਪਹਿਲੀਆਂ ਦੋ ਲਾਈਨਾਂ ਵਿੱਚ ਹੈ, ਭਈ ਪ੍ਰਾਪਤ ਮਨੁੱਖ ਦੇ ਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਰੱਬ ਨੂੰ ਮਿਲਣ ਦਾ ਚਾਂਸ ਹੈ ਜੀ, ਕਿਵੇਂ ਮਿਲਾਂ? ਸਵਾਲ ਅਗਲਾ ਖੜਾ ਹੋ ਗਿਆ, ਕਰਾਂ ਕੀ? ਉਸੇ ਤੋਂ ਕਹੀ ਸੀ, ਕਿਆ ਸੇਵ ਕਮਾਵਾਂ, ਕਿਆ ਕਹਿ ਰਜਾਵਾਂ, ਜਾਪ ਕਿਹੜਾ ਕਰਾਂ, ਤਪ ਕਿਹੜਾ ਕਰਾਂ, ਕਿਵੇਂ ਮਿਲਾਂ? ਹੁਣ ਅਗਲੀ ਲਾਈਨ ਦਾ, ਬਿਲਕੁਲ ਅਗਲੀ ਲਾਈਨ ਦਾ ਫੈਸਲਾ ਵੀ ਸੁਣ ਲਿਓ, ਕਿੱਡਾ ਨਿਚੱਕ ਨਿਤੜਕ ਫੈਸਲਾ ਹੈ। ਕਹਿਣ ਲੱਗੇ, ਅਵਰ ਕਾਜ ਤੇਰੇ ਕਿਤੇ ਨਾ ਕਾਮ। ਲੈ ਜਿੰਨੇ ਮਰਜ਼ੀ ਕੰਮ ਕਰ ਲੈ, ਤੀਰਥਾਂ ਤੇ ਇਸ਼ਨਾਨ ਕਰ ਲੈ, ਪੁੰਨ ਦਾਨ ਕਰ ਲੈ, ਜਾਪ ਤਾਪ ਕਰ ਲੈ, ਧੂਣੀਆਂ ਤਪਾ ਲੈ, ਪੁੱਠਾ ਲਟਕ ਲੈ, ਕਿਸੇ ਕੰਮ ਨਹੀਂ। ਲਓ ਇਹ ਫੈਸਲਾ ਮੇਰਾ ਨਹੀਂ, ਉਸੇ ਸ਼ਬਦ ਦੀ ਅਗਲੀ ਤੁੱਕ ਦਾ। ਕਹਿਣ ਲੱਗੇ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਤੇਰੇ ਕਿਸੇ ਕੰਮ ਨਹੀਂ। ਅੱਜ ਵਾਲੇ ਸ਼ਬਦ ਦੀ ਵੀ ਜਿਹੜੀ ਮੈਂ ਟੇਕ ਰੱਖੀ ਉਸਦੇ ਲਫ਼ਜ਼ ਪੜ੍ਹ ਲਓ। ਮੈਂ ਅਵਰ ਗਿਆਨ ਨਾ ਧਿਆਨ ਪੂਜਾ, ਮੈਂ ਕੋਈ ਹੋਰ ਗਿਆਨ ਧਿਆਨ ਪੂਜਾ
नहीं अपनाते, नहीं करता। मैं अवर ज्ञान ना ध्यान पूजा ते करा की, करना की है। लो उस शब्द का जिथों सवाल पैदा होया, उस शब्द की तुक भी यो गल फैसला दे रही है। कहन लगे अवर काज तेरे किते ना काम, तेरे किसे काम नहीं, जिन्ने मर्जी कर ले जाप ताप संयम पाठ पूजा किसे काम नहीं। जी की करा फिर? लो तुसी हैरान होगे, संखेप विच केवल दो चीजा रिकमेंड कीतियां। फैसला मेरा नहीं, गुरबाणी का। दो चीजा रिकमेंड कीतियां, वो की सी? अवर काज तेरे किते ना काम, ते दो काम केड़े करने ने? मेरे साध संगत मिल, साध संगत भज केवल नाम। केवल दा मतलब हुंदा सिर्फ। कहन लगे साध संगत विच मिल के केवल नाम जपना, क्योंकि नाम जपन दी गल बहुत श्री गुरु ग्रंथ साहिब विच आई है। सुभा है विचारन दा बहुत आई है। इत्थे भी लफज ने केवल दो चीजां ने, नाल अवर काज तेरे किते ना काम कह दिता, होर कोई भी काम गिनती भी नहीं कीती भी आ छड़ दे आ छड़। कहन लगे कोई भी काम, गुरबाणी अंदर भी आया है, सतगुरु कहते नाम बिना जेता व्यवहार। जेता व्यवहार का मतलब है कोई भी काम, नाम बिना जेता व्यवहार, ज्यो मृतक मिथ्या श्रृंगार। एने इस तरह व्यर्थ ने जिवें कोई मुर्दा शरीर नू शिंगारी जाए, उन्हू चंगे कपड़े पवा देवे, उन्हू गहने पवा देवे, उन्हू कॉस्मेटिक्स नाल सजा देवे, पर फायदा कोई है? मृतक है। कहन लगे इस तरह बाकी दे जिन्ने भी काम ने नाम बिना जेता व्यवहार, ज्यो मृतक मिथ्या शिकार। अवर काज तेरे किते ना काम, ते केड़ी चीज? दो चीजां दा नाम ले आलो, उत्थे रुकना चाहना। ओ दो चीजां केड़ियां? मिल साध संगत भज के बल नाम, ए पता लग गया। हुण जरा इत्थे रुकना। ये दो चीजा जड़िया रिकमेंड कीतियां, क्योंकि पुछियां सन जी किवें मिला, चाओ तो पैदा हो गया, तुसा मैनू दस्या भी तेनू एक आया शरीर केवल प्रभु दे मिलाप लई मिलिया है, मन चाओ खड़ा। साच विगासी राम मोही प्रेम पिरे, प्रभु दे मिल दे प्या दे मिलन दे दा मनन विच प्रेम पैदा होया। ये भी पता लग गया कि प्रभ अपना श्री राम, सब कुछ पता लग गया, चाओ भी पैदा हो गया, पर मिला कि मैं तुसी वो भी दस दिता। वो की सी? केवल दो चीजा, मिल साध संगत भज केवल नाम। हुण देखना है कि अज दे समय अंदर भज केवल नाम ते मिल साध संगत दो चीजा की लोगों नूं नहीं पता? पता है, ये गल नहीं भी पता नहीं। जे मिल साध संगत दा मसला ना हुंदा तो साधां दे डेरे इन्ने ना बणदे। लो मनुख उन्हां दो गल्लां ते जिहड़े साधन गुरु ने रिकमेंड कीते सन उत्थे ही कन्फ्यूज हो गया। लो देखना कंफ्यूज किवें होया, बेथ किवें हो गया। ये दो गल्लां इन्हें अपना लईआं पर पछाणियां नहीं। मिल साध संगत भी इसने अपना ली, तो इन्हें समझिया साध दा अर्थ कोई चोले वाला है, साध दा अर्थ कोई गोल पग वाला है,
ਸਾਧਾਰਥ ਵਾਲੇ ਕੋਈ ਡੇਰੇ ਵਾਲਾ ਹੈ ਜਿਹਦਾ ਡੇਰਾ ਵੱਡਾ ਉਹ ਸਾਧ ਵੱਡਾ ਉਹਦੀ ਸੰਗਤ ਵਿੱਚ ਜਾਣਾ ਹੈ। ਮੈਂ ਕੰਨੀ ਸੁਣਿਆ ਕਈ ਵਾਰ ਇਹ ਲਫ਼ਜ਼ ਕਹੇ ਉਹ ਜੀ ਲੱਖਾਂ ਆਦਮੀ ਉਹਨਾਂ ਨੂੰ ਪੂਜਦੇ ਨੇ ਐਵੇਂ ਥੋੜ੍ਹਾ ਪੂਜਦੇ ਨੇ ਭੀੜ ਇਕੱਠੀ ਵੇਖ ਕੇ ਸਿੱਖ ਗੁਰੂ ਦੀ ਇਹ ਗੱਲ ਸੁਣ ਕੇ ਸਮਝ ਨਾ ਸਕਿਆ। ਗੁਰੂ ਨੇ ਆਖ ਦਿੱਤਾ ਮਿਲ ਸਾਧ ਸੰਗਤ ਭਜ ਕੇਵਲ ਨਾਮ ਜਵਾਬ ਸੀ ਉਸ ਗੱਲ ਦਾ ਕਿ ਭਾਈ ਪ੍ਰਾਪਤ ਮਨੁੱਖ ਦੇ ਹੋਈ ਆ ਗੋਬਿੰਦ ਮਿਲਣ ਕੀ ਤੇਰੀ ਬਰੀ ਆ ਜਵਾਬ ਸੀ ਉਸ ਗੱਲ ਦਾ ਅਵਰ ਕਾਜ ਤੇਰੇ ਕਿਤੇ ਨਾ ਕੰਮ ਮਿਲੇ ਸਾਧ ਸੰਗਤ ਭਜ ਕੇਵਲ ਨਾਮ। ਇਹ ਦੋਨੋਂ ਗੱਲਾਂ ਇਹਨੇ ਅਪਣਾ ਲਈਆਂ ਪਰ ਪਛਾਣ ਨਾ ਸਕਿਆ ਦੋਵਾਂ ਗੱਲਾਂ 'ਤੇ ਕਨਫਿਊਜ਼ ਹੋ ਗਿਆ। ਇਹਨੇ ਸਾਧ ਸੰਗਤ ਦਾ ਲਫ਼ਜ਼ ਵੀ ਅਪਣਾਇਆ ਪਰ ਇਹ ਨਾ ਪੁੱਛਿਆ ਜੀ ਸਾਧ ਸੰਗਤ ਕਿਹਨੂੰ ਕਹਿੰਦੇ ਨੇ। ਲਓ ਇੱਥੇ ਰੁਕਣਾ ਚਾਹੁੰਦਾ ਸਾਧ ਸੰਗਤ ਕਿਹਨੂੰ ਕਹਿੰਦੇ ਨੇ ਭਜ ਕੇਵਲ ਨਾਮ ਦਾ ਲਫ਼ਜ਼ ਇਹਨੇ ਅਪਣਾ ਲਿਆ ਨਾਮ ਜਪਣਾ ਅਪਣਾ ਲਿਆ ਇਸੇ ਲਈ ਤਾਂ 3 ਵਜੇ ਉੱਠ ਕੇ 4 ਵਜੇ ਉੱਠ ਕੇ ਨਾਮ ਜਪਣ ਦਾ ਅਤੇ ਲੋਕਾਂ ਨੂੰ ਜੋੜਨ ਦਾ ਆਪਣੇ ਅਸਥਾਨਾਂ ਅਤੇ ਗੁਰਦੁਆਰਿਆਂ ਵਿੱਚ ਬਣ ਗਿਆ ਇਹ ਪੈਦਾ ਹੋ ਗਿਆ। ਇਹਨੇ ਸਮਝ ਲਿਆ ਵੀ ਇਸ ਦਾ ਨਾਮ ਜਪਣਾ ਅਪਣਾ ਲਿਆ ਪਰ ਕੀ ਜਪਣਾ ਹੈ ਜਪਣ ਦਾ ਅਰਥ ਕੀ ਹੈ ਬਾਰ ਬਾਰ ਰਟਨ ਕਰਨਾ ਇਹਨੇ ਸਮਝ ਲਿਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਚਾਉ ਵਿੱਚੋਂ ਪੈਦਾ ਹੋਈਆਂ ਸਨ ਜਿਨ੍ਹਾਂ ਦਾ ਕੋਈ ਮਕਸਦ ਸੀ ਉਹ ਉੱਥੇ ਹੀ ਮਨ ਕਨਫਿਊਜ਼ ਹੋ ਗਿਆ। ਹੁਣ ਸਾਧ ਸੰਗਤ ਦਾ ਅਰਥ ਇਹਨੇ ਡਿਗਰੇ ਪੈਦਾ ਕਰ ਲਿਆ ਅਤੇ ਨਾਮ ਤੋਂ ਇਹ ਨਾਮ ਜਪਣ ਤੋਂ ਭਾਵ ਰਟਨ ਪੈਦਾ ਕਰ ਲਿਆ। ਪਰ ਇਹ ਸਾਰੀਆਂ ਚੀਜ਼ਾਂ ਗੁਰੂ ਕੋਲੋਂ ਪੁੱਛ ਲੈਂਦਾ ਅਤੇ ਇਹ ਭੁਲੇਖਾ ਨਾ ਪੈਂਦਾ ਕਨਫਿਊਜ਼ ਨਾ ਹੁੰਦਾ। ਗੁਰੂ ਸੱਚ ਸਮਝਾਉਂਦਾ ਸਤਿਗੁਰੂ ਨੇ ਕਿਉਂ ਬਾਣੀ ਵਿੱਚ ਆਖਿਆ ਕਹਿਣ ਲੱਗੇ ਇਹਨਾਂ ਦੋਵਾਂ ਗੱਲਾਂ ਲਈ ਗੁਰੂ ਕੋਲ ਪੁੱਛ ਲਈ ਸਤਿਗੁਰੂ ਨੇ ਬਾਣੀ ਵਿੱਚ ਆਖਿਆ ਕਿਆ ਸੇਵ ਕਮਾਓ ਕਿਆ ਕਹਿ ਜਾਓ ਮੈਨੂੰ ਸਮਝਾਓ ਗੁਰੂ ਕੋਲੋਂ ਜੇ ਤੂੰ ਪੁੱਛ ਲੈਂਦਾ ਸਤਿਗੁਰੂ ਜੀ ਸੇਵਾ ਕੀ ਕਰਾਂ ਕਿਸ ਹੋ ਸੇਵੀ ਕਿਆ ਜਪ ਕਰੀ ਸਤਿਗੁਰ ਪੁੱਛੋ ਜਾਏ ਗੁਰਬਾਣੀ ਨੇ ਆਖਿਆ ਕਹਿੰਦੇ ਕਿ ਗੁਰੂ ਕੋਲ ਪੁੱਛ ਲੈ ਨਹੀਂ ਤਾਂ ਕਨਫਿਊਜ਼ ਹੋ ਜਾਏਗਾ। ਅੱਜ ਦੀ ਸਿੱਖ ਦੀ ਹਾਲਤ ਕੀ ਹੈ ਕਿ ਨਹੀਂ ਸਾਧ ਸੰਗਤ ਭਜ ਕੇਵਲ ਨਾਮ ਦੋਨੋਂ ਲਫ਼ਜ਼ ਜਿਹੜੇ ਗੁਰੂ ਨੇ ਫੈਸਲਾ ਦਿੱਤਾ ਸੀ ਅਪਣਾ ਲਏ ਨੇ ਪਰ ਕਨਫਿਊਜ਼ ਹੋ ਕੇ ਸਕਾਰਤ ਨਹੀਂ ਹੋ ਸਕਿਆ। ਉਹਦਾ ਕਾਰਨ ਕਿਉਂਕਿ ਸਾਧ ਸੰਗਤ ਦਾ ਭਾਵ ਇਹਨੇ ਸਮਝ ਲਿਆ ਕਿਸੇ ਚੋਲੇ ਵਾਲੇ ਕਿਸੇ ਡੇਰੇ ਵਾਲੇ ਸਾਧ ਦੀ ਸੰਗਤ ਕਰਨਾ ਜੇ ਗੁਰੂ ਕੋਲ ਪੁੱਛ ਲੈਂਦਾ। ਹੁਣ ਪਤਾ ਸਤਿਗੁਰੂ ਨੇ ਸਾਧ ਸੰਗਤ ਕਿਹਨੂੰ ਆਖਿਆ ਗੁਰੂ ਕਹਿੰਦੇ ਨੇ ਸਤਿਗੁਰ ਬਾਜੋ ਸਤਿਗੁਰ ਬਾਜੋ ਸਤ ਸੰਗਤ ਨਾ ਹੋਈ ਸਤਿਗੁਰ ਬਾਜੋ ਸੰਗਤ ਨਾ ਹੋਈ ਬਿਨ ਸ਼ਬਦ ਪਾਰ ਨਾ ਪਾਵੇ ਸਤ ਸੰਗਤ ਸਤਿਗੁਰ ਚਾਟ ਸਾਲ ਹੈ ਜਿਤ ਹਰ ਗੁਣ ਸਿੱਖਾ ਸਤ ਸੰਗਤ ਸਤ ਸੰਗਤ ਸਤਿਗੁਰ ਕੇਰੀ ਇਹਨਾਂ ਸਪਸ਼ਟ ਕਰਤਾ
ਕਹਿਣ ਲੱਗੇ ਸੰਗਤ ਤਾਂ ਕੇਵਲ ਸਤਿਗੁਰੂ ਦੀ। ਅਸੀਂ ਚੋਲਿਆਂ ਦੀ ਸੰਗਤ ਸ਼ੁਰੂ ਕਰ ਲਈ। ਸਤਸੰਗਤ ਦੇ ਲਫ਼ਜ਼ ਤੋਂ ਕਨਫਿਊਜ਼ ਹੋ ਗਏ ਤੇ ਨਾਮ ਵੀ ਜੋ ਮਿਲਣਾ ਸੀ ਤੇ ਜਿਹੜਾ ਮਿਲਣਾ ਸੀ ਜਿੱਥੋਂ ਮਿਲਣਾ ਸੀ ਉਹ ਬੜਾ ਸਪਸ਼ਟ ਕਰਤਾ ਗੁਰੂ ਨੇ। ਸਤਿਗੁਰੂ ਕਹਿਣ ਲੱਗੇ ਹਰ ਕੇ ਜਾਣ ਸਤਿਗੁਰ ਸਤ ਪੁਰਖਾਂ ਬਿਨੋਂ ਕਰੋ ਗੁਰਪਾਸ। ਗੁਰੂ ਕੋਲ ਬੇਨਤੀ ਕਰ ਹਮ ਕੀਰੇ ਕਿਰਮ ਸਤਿਗੁਰ ਸਰਨਾਈ ਕਰ ਦਇਆ ਨਾਮ ਪ੍ਰਗਾਸ। ਮੇਰੇ ਤੇ ਦਇਆ ਕਰ ਤੇ ਮੈਨੂੰ ਨਾਮ ਪ੍ਰਗਾਸ ਤੋਂ ਭਾਵ ਸਾਬਤ ਕਰ ਸਮਝਾ ਦੇ। ਮੇਰੇ ਮੀਤ ਗੁਰਦੇਵ ਲਫ਼ਜ਼ ਗੁਰੂ ਹੈ ਗੁਰਦੇਵ ਦਾ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਮੇਰੇ ਸਾਹਮਣੇ ਸਪਸ਼ਟ ਕਰ ਮੈਨੂੰ ਜਿਤਲਾ ਦੇ ਸਮਝਾ ਦੇ ਰਾਮ ਨਾਮ ਕੀ ਹੈ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਜਿਹੜਾ ਮੇਰਾ ਪ੍ਰਾਣ ਸਿਖਾਈ ਮੇਰੇ ਨਾਲ ਰਹਿਣਾ ਉਹ ਹੈ ਗੁਰਮਤ ਵਿੱਚੋਂ ਮਿਲਿਆ ਹੋਇਆ ਨਾਮ ਗੁਰੂ ਕੋਲੋਂ। ਗੁਰਮਤ ਨਾਮ ਮੇਰਾ ਪ੍ਰਾਣ ਸਿਖਾਈ ਹਰ ਕੀਰਤ ਹਮਲੀ ਰਹਿਰਾਸ ਅਰਜੇ ਫਿਰ ਅਗਲੀ ਤੋਂ ਪੜ੍ਹੋ ਹਰ ਜਨ ਕੇ ਵੱਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ। ਹੁਣ ਅਗਲੀ ਤੁਕੀ ਹੈ ਹਰ ਹਰ ਨਾਮ ਮਿਲੇ ਤ੍ਰਿਪਤਾਸੇ ਮਿਲ ਸੰਗਤ। ਇੱਥੇ ਵੀ ਸੰਗਤ ਆ ਗਏ ਮਿਲ ਸੰਗਤ ਉੱਥੇ ਵੀ ਸੀ ਮਿਲ ਸਾਧ ਸੰਗਤ ਭਜ ਕੇਵਲ ਨਾਮ ਇੱਥੇ ਵੀ ਮਿਲ ਸੰਗਤ ਹਰ ਹਰ ਨਾਮ ਮਿਲੇ ਤ੍ਰਿਪਤਾਸੇ ਮਿਲ ਸੰਗਤ ਮਿਲੇ ਕੀ ਗੁਣ ਪ੍ਰਗਾਸ। ਸਪਸ਼ਟ ਹੋ ਗਿਆ ਬੜਾ ਸਪਸ਼ਟ ਸਤਿਗੁਰੂ ਹਰ ਗੱਲ ਦਾ ਫੈਸਲਾ ਦਿੰਦੇ ਤੇ ਆਖਦੇ ਨੇ ਪੜਿਆ ਜੇ ਗੁਰੂ ਨੇ ਇਹ ਆਖਿਆ ਕਿ ਅਵਰ ਕਾਜ ਤੇਰੇ ਕਿਤੇ ਨਾ ਕਾਮ ਮਿਲ ਸਾਧ ਸੰਗਤ ਭਜ ਕੇਵਲ ਨਾਮ ਤਾਂ ਸਾਧ ਸੰਗਤ ਤੇ ਕੇਵਲ ਨਾਮ ਦੋਨੋਂ ਚੀਜ਼ਾਂ ਨੂੰ ਸਮਝਣਾ ਜ਼ਰੂਰੀ ਹੈ। ਉਹ ਸਾਧ ਸੰਗਤ ਕੀ ਹੈ ਉਹ ਹੈ ਸਤਿਗੁਰੂ ਦੀ ਸੰਗਤ ਭਾਵ ਗੁਰੂ ਬਾਣੀ ਦਾ ਹਿਰਦੇ ਨਾਲ ਮਿਲਾਪ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਸ਼ਬਦ ਅਤੇ ਸੁਰਤ ਦਾ ਮੇਲ। ਗੁਰਬਾਣੀ ਗੁਰਮਤ ਅਨੁਸਾਰ ਹੈ ਸ਼ਬਦ ਅਤੇ ਸੁਰਤ ਦਾ ਮੇਲ ਉਹਦਾ ਹੈ ਮਿਲ ਸਾਧ ਸੰਗਤ ਕਿਉਂਕਿ ਸ਼ਬਦ ਸਤਿਗੁਰੂ ਹੈ ਅਤੇ ਸੁਰਤ ਸਿੱਖ ਹੈ ਉਹਦਾ ਮੇਲ ਕਰਵਾਉਣਾ ਮਿਲ ਸਾਧ ਸੰਗਤ। ਅਤੇ ਸਤਿਗੁਰ ਵਜੋਂ ਸੰਗਤ ਨਾ ਹੋਈ ਬਿਨ ਸ਼ਬਦੇ ਪਾਰ ਨਾ ਪਾਵੇ ਕੋਈ ਨੂੰ ਸਮਝਣਾ ਹੈ। ਇਹਦਾ ਮਤਲਬ ਹੈ ਮਿਲ ਸਾਧ ਸੰਗਤ ਸ਼ਬਦ ਅਤੇ ਸੁਰਤ ਦਾ ਮੇਲ ਕਿਉਂਕਿ ਸ਼ਬਦ ਸਾਡਾ ਸਤਿਗੁਰੂ ਹੈ ਉਹਦਾ ਮਿਲਾਪ ਹੀ ਸਤਸੰਗਤ ਹੈ ਅਤੇ ਉਹਦੇ ਵਿੱਚੋਂ ਮਿਲਦਾ ਕੀ ਹੈ। ਅੱਜ ਮੈਂ ਹੁਣੇ ਤੋਂ ਕਹਾਈ ਸੀ ਸਤਸੰਗਤ ਸਤਿਗੁਰ ਚਟਸਾਲ ਹੈ ਜਿੱਤ ਹਰ ਗੁਣ ਸਿੱਖਾ। ਉੱਥੇ ਉਹ ਗੁਣ ਰੂਪੀ ਨਾਮ ਦਾ ਪਤਾ ਲੱਗਦਾ ਹੈ ਕਿ ਰੱਬ ਦੇ ਗੁਣ ਜਿਹੜੇ ਨੇ ਉਹ ਰੱਬ ਦਾ ਨਾਮ ਨੇ ਤੇਰਾ ਬਣਾਇਆ ਹੋਇਆ ਨਾਮ ਨਹੀਂ। ਉਹ ਤਾਂ ਦੂਜਿਆਂ ਨੇ ਹੋਰ ਬਣਾ ਲਿਆ ਤੀਜਿਆਂ ਨੇ ਹੋਰ ਬਣਾ ਲਿਆ ਉਹ ਤਾਂ ਤੂੰ ਮੈਂ ਪਿਛਲੀ ਵਾਰ ਵਾਲਾ ਫੰਦ ਕਹਿ ਸਕਦਾ ਉਹ ਤਾਂ ਤੂੰ ਆਪਣੀ ਆਈਡੈਂਟੀ ਬਣਵਾਈਏ ਆਪਣੀ ਆਈਡੈਂਟੀ ਦਾ ਫੈਸਲਾ ਕੀਤਾ ਵੀ ਮੈਂ ਆਹ ਨਾਮ ਜਪਣਾ ਤਾਂ ਕਿ ਕੋਈ ਮੈਨੂੰ ਹਿੰਦੂ ਨਾ ਆਖੇ ਕੋਈ ਮੈਨੂੰ ਮੁਸਲਮਾਨ ਨਾ ਆਖੇ। ਜੇ ਮੈਂ ਅੱਲਾ ਅੱਲਾ ਕਰਾਂਗਾ ਤਾਂ ਮੈਨੂੰ ਲੋਕ ਮੁਸਲਮਾਨ ਆਖਣਗੇ ਜੇ ਮੈਂ ਰਾਮ ਰਾਮ ਕਰਾਂਗਾ ਮੈਨੂੰ ਲੋਕ ਹਿੰਦੂ ਆਖਣਗੇ। ਹਰ ਇੱਕ ਨੇ ਆਪਣੀ ਆਈਡੈਂਟੀ ਬਣਾਈ ਹੈ ਪਰ ਕਹਿਣ ਲੱਗੇ ਜੇ ਕਦੀ ਤੂੰ ਅਸਲ ਵਿੱਚ ਦੇਖੇ ਤਾਂ ਰੱਬ ਦਾ ਨਾਮ ਕੀ ਹੈ ਸਤ ਨਾਮ ਤੇਰਾ ਪਰਾ ਪੂਰਬਲਾ ਤੇਰਾ ਨਾਮ ਸੱਚ ਹੈ। ਉਹ ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਵਾਰ ਆਪਾਂ ਰੱਬ ਦੇ ਗੁਣਾਂ ਦਾ ਨਾਮ ਕਿਵੇਂ ਹੈ ਅਤੇ ਕਿਹੜੇ ਕਰਕੇ ਹੈ ਬੇਸ਼ੱਕ ਕੀ ਹੈ ਆਪਾਂ ਅਗਲੇ ਹਫ਼ਤੇ ਇਹ ਵੀ ਗੁਰਬਾਣੀ ਗੁਰੂ ਕੋਲੋਂ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਕੋਲੋਂ ਪੁੱਛਾਂਗੇ ਤੁਹਾਨੂੰ ਸਾਨੂੰ ਸਮਝਾ ਦਿਓ
ਕਿ ਮਿਲ ਸਾਧ ਸੰਗਤ ਭਜ ਕੇਵਲ ਨਾਮ ਤਾਂ ਤੁਸੀਂ ਬਚਨ ਕਰ ਦਿੱਤਾ, ਫੈਸਲਾ ਕਰ ਦਿੱਤਾ, ਪਰ ਮੈਂ ਅੱਜ ਕਨਫਿਊਜ਼ ਹੋ ਰਿਹਾ, ਨਾ ਮੈਨੂੰ ਸਾਧ ਸੰਗਤ ਦਾ ਪਤਾ ਲੱਗ ਰਿਹਾ ਕੀ ਹੈ, ਨਾ ਮੈਨੂੰ ਨਾਮ ਦਾ ਪਤਾ ਲੱਗ ਰਿਹਾ ਕੀ ਹੈ, ਤਾਂ ਕਿ ਮੈਨੂੰ ਦੋਵਾਂ ਗੱਲਾਂ ਦੀ ਸਮਝ ਆ ਜਾਏ। ਸਤਿਗੁਰੂ ਨੇ ਕਿਉਂ ਵਾਰ ਵਾਰ ਆਖਿਆ, ਕਹਿਣ ਲੱਗੇ ਅਵਰ ਕਾਜ ਤੇਰੇ ਕਿਤੇ ਨਾ ਕਾਮ। ਇਸ ਸ਼ਬਦ ਦੇ ਵੀ ਆਖਰੀ ਲਾਈਨ ਅੰਦਰ ਇਹੋ ਗੱਲ ਆਖੀ ਹੈ ਕਿ ਕਿਹਾ ਅਵਰ ਮੈਂ ਅਵਰ ਗਿਆਨ ਨਾ ਧਿਆਨ ਪੂਜਾ ਮੈਂ ਅਵਰ ਗਿਆਨ ਨਾ ਧਿਆਨ ਪੂਜਾ ਹਰ ਨਾ ਹਰ ਨਾਮ ਅੰਤਰ ਵਸ ਰਹੇ ਵੇਖ ਭਵਨੀ ਹੱਠ ਨਾ ਜਾਣਾ। ਕਿਸੇ ਭੇਖ ਨੂੰ ਮੈਂ ਆਪਣੀ ਸੰਗਤ ਦਾ ਜ਼ਰੀਆ ਨਹੀਂ ਬਣਾਉਂਦਾ, ਉਹਦੇ 'ਤੇ ਭਾਵਨਾ ਅਤੇ ਨਿਰੀ ਸ਼ਰਧਾ ਨੂੰ ਜਿਸ ਜਿਹੜੀ ਸ਼ਰਧਾ ਕੇਵਲ ਅੰਧਾ ਕਰ ਦੇਵੇ, ਅੰਧੇਰਾ ਕਰ ਦੇਵੇ, ਜਿਸ ਨੂੰ ਅੰਧ ਵਿਸ਼ਵਾਸੀ ਆਖਦੇ ਨੇ, ਅਤੇ ਕਿਸੇ ਹੱਠ ਯੋਗ ਨੂੰ ਤਪ ਨੂੰ ਭਾਵੇਂ ਜਲ ਧਾਰੇ ਕਰਨੇ ਹੋਣ ਅਤੇ ਭਾਵੇਂ ਧੂਣੀਆਂ ਤਪਣੀਆਂ ਹੋਣ ਭਾਵੇਂ ਸਮਾਧੀਆਂ ਲਾਉਣ ਹੋਣ, ਮੈਂ ਇਹਨਾਂ ਚੀਜ਼ਾਂ ਨੂੰ ਨਹੀਂ ਪਛਾਣਦਾ। ਇਹ ਫੈਸਲਾ ਸਤਿਗੁਰੂ ਦਾ ਕਹਿਣ ਲੱਗੇ ਵੇਖ ਭਵਨੀ ਹੱਠ ਨਾ ਜਾਣਾ ਵੇਖ ਭਵਨੀ ਹੱਠ ਨਾ ਜਾਣਾ ਨਾਨਕਾ ਸੱਚ ਸੱਚ ਦਾ ਪੱਲਾ ਫੜਿਆ, ਮੈਂ ਇਹਨਾਂ ਭੇਖ ਭਵਨੀ ਦਾ ਪੱਲਾ ਨਹੀਂ ਫੜਿਆ। ਸਤਿਗੁਰੂ ਕਹਿੰਦੇ ਨਾਨਕਾ ਸੱਚ ਨਾਨਕਾ ਸੱਚ ਸਾਹਿਬ ਬਾਣੀ ਰਾਹੀਂ ਸਾਰੇ ਭੇਤ ਖੋਲ੍ਹ ਕੇ ਸਾਡੇ ਸਾਹਮਣੇ ਰੱਖ ਦਿੰਦੇ। ਪੜ੍ਹਿਆ ਜੇ ਕੇਵਲ ਤੇਰੇ ਨਿਸ਼ਚਿਤ ਕੀਤੇ ਹੋਏ ਨਾਮ ਹੀ ਰੱਬ ਦੇ ਨਾਮ ਹੋਣ ਜਿਨ੍ਹਾਂ ਨੂੰ ਤੂੰ ਜਪ ਰਿਹਾ, ਅਤੇ ਫਿਰ ਤਾਂ ਗਿਣੇ ਮਿੱਥੇ ਜਿੰਨੀਆਂ ਕੁ ਕੌਮਾਂ ਨੇ ਓਨੇ ਕੁ ਨਾਮ ਹੋਣਗੇ। ਅਤੇ ਗੁਰੂ ਆਖਦੇ ਨੇ ਤੇਰੇ ਨਾਮ ਬਹੁਤ ਹੈ, ਤੇਰੇ ਨਾਮ ਬਹੁਤ ਨੇ, ਅਣਗਿਣਤ ਨੇ, ਕਈ ਕੋਟ ਨਵਤਨ ਨਾਮ ਦਿਹਾਵੇ, ਨਾਨਕ ਕਰਤੇ ਕਹਾਂਤ ਨ ਪਵੇ। ਇਸ ਲਈ ਉਹਦੇ ਗੁਣ ਹੀ ਉਹਦੇ ਨਾਮ ਨੇ। ਹਰ ਗੁਣ ਜਿਹੜੇ ਤੂੰ ਧਾਰਨ ਕਰ ਲੈਣਾ, ਅੰਦਰ ਵਸਾ ਲੈਣਾ, ਉਹਨੂੰ ਸਮਝ ਲੈ ਤੂੰ ਨਾਮ ਤੇਰੇ ਅੰਦਰ ਵਸੀ ਹੈ। ਅਤੇ ਜਿੰਨੀ ਦੇਰ ਉਹਦੇ ਗੁਣਾਂ ਨੂੰ ਤੂੰ ਨਹੀਂ ਅਪਣਾਉਂਦਾ,
ਉਹਨਾਂ ਨੂੰ ਆਪਣੀ ਜੀਵਨ ਦਾ ਹਿੱਸਾ ਨਹੀਂ ਬਣਾਉਂਦਾ ਓਨੀ ਦੇਰ ਜਿੰਨੀ ਮਰਜ਼ੀ ਰਾਮ ਰਾਮ ਕਹਿ ਲੈ, ਜਿੰਨੀ ਮਰਜ਼ੀ ਮਾਲਾ ਫੇਰ ਲੈ। ਕਹਿਣ ਲੱਗੇ ਓਨੀ ਦੇਰ ਉਹ ਬੇਅਰਥ ਬਣ ਜਾਂਦੇ ਨੇ। ਜਿਵੇਂ ਸਤਿਗੁਰੂ ਨੇ ਬਾਣੀ ਵਿੱਚ ਆਪਣੀ ਰਸਨਾ ਤੋਂ ਆਖਿਆ ਕਿ ਜਿੰਨੇ ਕਾਜ ਨੇ ਉਹ ਬੇਅਰਥ ਨੇ। ਸਤਿਗੁਰੂ ਕਹਿੰਦੇ ਨੇ ਜਿਉਂ ਮ੍ਰਿਤਕ ਮਿਥਿਆ ਸ਼ਿੰਗਾਰ, ਨਾਮ ਬਿਨਾ ਜੇਤਾ ਵਿਵਹਾਰ, ਜਿਉਂ ਮ੍ਰਿਤਕ ਮਿਥਿਆ ਸ਼ਿੰਗਾਰ। ਇਸ ਲਈ ਗੁਰੂ ਕੋਲੋਂ ਪੁੱਛ ਕੇ ਜੀਵਨ ਦੀ ਸ਼ੈਲੀ ਅਪਣਾਉਣੀ, ਇਹੋ ਹੀ ਜੀਵਨ ਸਕਾਰਥ ਕਰਨ ਦਾ ਤਰੀਕਾ ਹੈ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਜਾ ਚੁੱਕਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।